बुजुर्गों, माओ तो भैनों, भराओ तो संगीओ, दोस्तों, बेलिए तो मित्रों, आमिर शहजाद अपने दिल की गहराई तू सारे की सलाम अर्ज करना है। और नाल में यह भी उम्मीद रखना कि जितों तक मेरी आवाज़ मेरी तस्वीर पहुँचती होगी, अल्लाह के फजल करम नाल सारे तुसी ठीक हो गए। अगर खुदा खास्ता तुहाडी सेहत ठीक नहीं है, असं भी दुआ करते हैं तो अपने नादरीन कहोंगे वह भी दुआ करन, रबुल इज़त तुहानू इज़त देवे, सेहत देवे, तंदुरुस्ती देवे। तो जनाब मेरे नाल ने मैं थोड़ी अपनी प्रेजेंटर गज़ल मेरी तरफ तो सारे सलाम अलैकुम जी। और नाज़रीन आज प्रोग्राम चूड़ियाँ लेके असं तुहाडी खिदमत हाज़र होए हैं। और सब तो खुशी की जी गल है साढ़े लिए भी तो थोड़े लिए भी, और तुम सोची पै गए होने कि खुशी की कड़ी गल है। जनाब दसागे खुशी जी है थोड़ी जी सस्पेंस रखना चाहिए है। तो चलो जल्दी कर देने जनाब, थोड़े को टाइम नहीं दे। इसलिए क्या खुशी की गल है कि साढ़े नाल अज एक ऐसा सितारा, ऐसा चमकदार सितारा साढ़े स्टूडियो मौजूद है, साढ़े प्रोग्राम चूलिए मौजूद है। असी इस सितारे को खुशकिस्मत कहोगे, वो तुसी ज़ाहिर सोचोगे वो क्यों क्या खुशकिस्मत, क्योंकि ये सितारा जिहड़ा है ये अदाकारी की बुलंदी पर जाके चमकता है। और माशाल्लाह बड़ा ही फन इन्होंने अंदर कुट कुट के भरया होया है। और ये जिहड़ा फन है ना, इस तरह होंदा है कि जिसा सोना तो तांबा होंदा है जनाब, तो तांबे में जिन्ना भी गल हो बन सकता है, तो सोने में जो भी गल होगी जिस सांचे डालोगे वो सांचे जाएगा, इस तरह बिल्कुल। और फिर इस तरह जो आर्टिस्ट होंगे या फनकार होंगे ना, वो सुनने वांगर होंगे, अगर उन्होंने अच्छी डायरेक्शन वाला कोई बंदा मिले, अच्छी स्टोरी लाइन मिली है, तो अपने फन का फिर उसी तरह मुजहरा करता है जिस तरह का वो करदार होंगे। तो साढ़े स्टूडियो अज साढ़े प्रोग्राम चूड़ियों साढ़े सोहने वीर, अल्लाह ने इन्होंने बड़ी सोहनी शक्ल दी है, तो अकल भी सोहनी दी है और किस्मत भी अच्छी दी, तो नाल जनाब सोहना फन भी दिता। तो जिहड़ी सीरियस टीवी उन्हां दी उन्हां उसका नाम सी आशियाना। और हुण तुसीं समझ गए बिल्कुल जनाब, असीं जनाब गल कर रहे हैं उन्हां दी, जे कहिंदे सी अमरीका फोर और जी बिल्कुल शाज़े मिर्ज़ा साहब, असीं तुहानूं अपने प्रोग्राम में चुगले जी आइयां कहिंदे सर, खुश आमदे जी, बड़ी मेहरबानी जी तुहाडी, कि बहुत तुसीं इज्जत बख्शी अपने प्रोग्राम च बुला के, और बड़ा ही अच्छा लग रहा माशाल्लाह तुहानू मिल के, तुसी आप इन्ने प्यारे हो, मेरियां कोई ज्यादा तारीफां इन्होंने गल बड़ी चंगी की। हां जी हां जी, मैं तुहाडी जो ओ चंगीआं चंगीआं अच्छीआं अच्छीआं गल्लां मिस नहीं सी करना चाह रही ना, मैं चाह रही सी कि जल्दी जल्दी तुहाडा तारुफ होवे ते साडे नाज़रीन च वी ना ते जैसे खत्म होवे। तुहाडी मेहरबानी है, अल्लाह पाक दी रहमत हुंदी है कि किसे नूं कोई अच्छे दोस्त अच्छे साथी मिलदे ने, अच्छे प्यार करन वाले मिलदे ने, अच्छा ज़ेहन अल्लाह पाक अता करदे ने, बड़ी अल्लाह पाक दी करम नवाजी हुंदी है। बिल्कुल जी, असीं अल्लाह तआला दा शुक्रिया अदा करदे हां, मैं आमिर साहब तुहाडे नाल गज़ल साहिबा दे नाल बैठे हां, बड़ा अच्छा लगा। अच्छा सर, असी क्योंकि उन्होंने पहले मेरे जहन ही पा दिता है, जो टेंशन ही औरत होती है, टेंशन ही है, ਤੁਸੀਂ ਉਹ ਪਹਿਲੇ ਸਾਥੀ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ ਜੀ, ਇਹਨਾਂ ਦੀ ਵਜ੍ਹਾ ਤੋਂ ਚੁਗਲੀਆਂ ਨਾ ਨਹੀਂ ਰੱਖਿਆ ਤੁਸੀਂ ਜੀ, ਇਹਨਾਂ ਦੀ ਵਜ੍ਹਾ ਤੋਂ ਤਾਂ ਚੁਗਲੀਆਂ ਨਹੀਂ, ਇਹਨਾਂ ਦੀ ਵਜ੍ਹਾ ਤੋਂ ਰੱਖਿਆ ਮੇਰੇ ਪ੍ਰੋਗਰਾਮ ਵਿੱਚ ਜਿਹੜਾ ਨਾ ਇੰਜ ਹੋਣਾ ਹੈ ਕਿ ਦੋ ਬੰਦਿਆਂ ਨੇ ਮਿਲ ਜਾਣਾ ਤੇ ਔਰਤ ਵਿਚਾਰੀ ਨੇ ਇਕੱਲੇ ਇੱਕ ਪਾਸੇ ਰਹਿ ਜਾਣਾ, ਔਰ ਵਿਚਾਰੀ ਨੇ ਹਾਂਜੀ ਵਿਚਾਰੀ ਉਹ ਹਮੇਸ਼ਾ ਹੀ ਵਿਚਾਰੀ ਹੋਈ ਹੈ। ਸਾਡੇ ਨਾਜ਼ਰੀਨ ਸਮਝਦੇ ਨੇ ਤੁਸੀਂ ਕਿੰਨੇ ਕੁ ਵਿਚਾਰੇ ਆ ਗਏ ਹੋ, ਹਾਏ ਉਹਨਾਂ ਨੂੰ ਜਿਸ ਲਈ ਮੈਂ ਵਿਚਾਰੀ ਕਿਹਾ ਉਹਨਾਂ ਨੇ ਇੰਨੀ ਵੱਡੀ ਸਾਹ ਲਈ ਹੈ ਤਾਂ ਸਮਝ ਨਹੀਂ, ਇਸ ਲਈ ਭਰੀ ਹੋਣੀ ਠੰਡੀ ਸਾਹ ਕਿਉਂਕਿ ਉਹਨਾਂ ਦਾ ਇੱਕ ਹੋਰ ਜਿਹੜਾ ਨਾ ਮੁਲਕ ਵੀ ਸੀਗਲ ਸੀ, ਜਿਹੜਾ ਹਾਲ ਮਰਦਾਂ ਦਾ ਦੇਖਿਆ ਨਾ, ਔਰਤ ਵਿਚਾਰੀ ਨਹੀਂ ਮਰਦ ਵਿਚਾਰਾ, ਸਹੀ ਗੱਲ ਹੈ, ਕਿਉਂਕਿ ਜਿਹੜਾ ਕੰਮ ਤੇ ਵੀ ਜਾਂਦਾ, ਬੱਚੇ ਵੀ ਕਢਾਉਂਦਾ, ਹਾਂਡੀ ਰੋਟੀ ਵੀ ਕਰਨ ਡਿਆ, ਸਫਾਈ ਵੀ ਕਰਨ ਡਿਆ, ਉਹ ਡਰਦਾ ਤੁਹਾਡੇ ਨਾਲ ਉੱਚੀ ਵੀ ਨਹੀਂ ਬੋਲਦਾ ਕਿਉਂਕਿ ਉਹਨੂੰ ਪਤਾ ਮੈਂ ਵਾਪਸ ਚਲੇ ਜਾਵਾਂਗਾ, ਉੱਚੀ ਬੋਲਿਆ, ਸਹੀ ਗੱਲ, ਬੜੀ ਸੋਹਣੀ ਸੀ ਗੱਲ ਕੀਤੀ ਹੈ। ਇੰਗਲੈਂਡ ਦਾ ਹੈ ਹਾਲਤ, ਪਾਕਿਸਤਾਨ ਦਾ ਕੀ ਹਾਲ ਹੈ? ਪਾਕਿਸਤਾਨ ਬੜੇ ਖੁਸ਼ ਆ ਸੀ, ਉੱਥੇ ਔਰਤ ਵਿਚਾਰੀ ਕਹਿ ਸਕਦੇ, ਸੋਸ਼ਲ ਸਕਿਉਰਿਟੀ ਕੋਲ ਹੀ ਮਿਲਦੀ ਨਾ, ਇੱਥੇ ਮਿਲਦੀ ਹੈ, ਉੱਥੇ ਨਹੀਂ ਮਿਲਦੀ, ਲੇਕਿਨ ਉੱਥੇ ਬੰਦਾ ਰੋਹ ਵਿੱਚ ਰਹਿੰਦਾ, ਰੋਹ ਵਿੱਚ ਰਹਿੰਦਾ, ਪਰ ਗੱਲ ਤੇ ਫਿਰ ਉੱਥੇ ਹੀ ਆ ਜਾਂਦੀ ਹੈ ਨਾ। ਅੱਛਾ ਜੀ, ਔਰਤ ਦੀ ਗੱਲ ਚੱਲ ਪਈ ਹੈ, ਸ਼ਾਜ਼ੇ ਸਾਹਿਬ
ਤੁਸੀਂ ਇੱਕ ਖੈਰ ਅਸੀਂ ਗੱਲ ਤਾਂ ਪਹਿਲੇ ਅਸ਼ਿਆਣੇ ਦੀ ਕਰਨੀ ਸੀ ਕਿਉਂ ਤੁਸੀਂ ਪਹਿਲਾਂ ਸੀ ਤੁਹਾਡਾ ਉਹ ਸੀਰੀਅਲ ਲੇਕਿਨ ਉਸ ਤੋਂ ਬਾਅਦ ਇੱਕ ਹੋਰ ਐਸੀ ਬੁਲੰਦੀ ਉਹਦੇ ਵਿੱਚ ਜਨਾਬ ਤੁਹਾਡੀਆਂ ਦੋ ਬੀਵੀਆਂ ਹੁਣ ਤੁਸੀਂ ਉਹਨਾਂ ਦੇ ਬਾਰੇ ਦੱਸੋ ਤੋਬਾ ਅਸਤਗਫਰ ਮੈਂ ਤਾਂ ਸਾਰੇ ਭਰਾਵਾਂ ਨੂੰ ਮਸ਼ਵਰਾ ਦੇਣਾ ਹਾਲਾਂਕਿ ਮੈਂ ਰੋਲ ਕੀਤਾ ਓਰਿਜਨਲ ਨਹੀਂ ਲੇਕਿਨ ਕਦੀ ਵੀ ਦੋ ਬੀਵੀਆਂ ਨਹੀਂ ਹੋਣੀਆਂ ਚਾਹੀਦੀਆਂ ਜ਼ਿੰਦਗੀ ਅਜ਼ਾਬ ਹੁਣ ਦੇਖੋ ਅਗਰ ਤੁਸੀਂ ਖਾਲੀ ਇੱਥੇ ਐਕਟਿੰਗ ਕੀਤੀ ਸੀ ਰੋਲ ਕੀਤਾ ਸੀ ਹਾਂਜੀ ਉਹਦੇ ਤੁਸੀਂ ਕੰਨ ਨੂੰ ਹੱਥ ਲਾ ਲਿਆ ਦਵਾਈ ਹੈ ਦਵਾਈ ਦੂਜੀ ਨਾ ਕਰਿਓ ਪਰ ਮੇਰਾ ਮਸ਼ਵਰਾ ਪਹਿਲੀ ਵੀ ਨਾ ਕਰਿਓ ਵੈਸੇ ਅਸੀਂ ਟੂ ਲੇਟ ਹੋ ਗਏ ਲੇਟ ਅਸੀਂ ਟੂ ਲੇਟ ਹੋ ਗਏ ਆ ਕਾਸ਼ ਅਸੀਂ ਤੁਹਾਨੂੰ ਕੁਝ 2-4 ਸਾਲ ਪਹਿਲੇ ਬੁਲਾ ਲੈਂਦੇ ਆਪਣੇ ਪ੍ਰੋਗਰਾਮ ਵਿੱਚ ਤੇ ਸ਼ਾਇਦ ਬਚ ਜਾਂਦੇ ਮੇਰੇ ਖਿਆਲ ਲੱਗਦਾ ਤੁਸੀਂ ਦੋਵਾਂ ਨੇ ਅੱਜ ਕਾਰ ਨਹੀਂ ਜਾਣਾ ਮੈਂ ਇਸ ਲਈ ਮੇਰੇ ਘਰ ਵਾਲੇ ਇਸ ਲਈ ਦੇਖਦਾ ਮੈਂ ਪਾਕਿਸਤਾਨ ਤਾਂ ਹੀ ਤੁਸੀਂ ਖੁੱਲ੍ਹ ਡੁੱਲ ਕੇ ਗੱਲਾਂ ਕਰਦੇ ਫਿਰ ਤੇ ਇਹਨਾਂ ਨੇ ਤੇ ਘਰ ਜਾਣਾ ਨਹੀਂ ਮੇਰੀ ਮਿਸਿਸ ਦੇਖਦੀ ਨਹੀਂ ਦੇਖਦੀ ਨਹੀਂ ਉਹ ਸਮਝਦੀ ਹੈ ਕਿ ਮੈਂ 0/0 ਆ ਗਿਆ ਜਿਸਾ ਉਹਨਾਂ ਦਾ ਹੀਰੋ ਬਣ ਗਿਆ 0 ਕੀ ਨਾ ਸੀ 0 ਬਣ ਗਿਆ ਹੀਰੋ 0 ਬਣ ਗਿਆ ਹੀਰੋ ਡਰਾਮਾ ਚ ਉਹ ਖੈਰ ਇਹ ਉਲਟਾ ਇਥੇ ਮੇਰੇ ਨਾਲ ਮੈਂ ਉਹ ਬੀਵੀ ਦੀ ਨਾਲ ਮੈਂ ਭਾਬੀ ਨੂੰ ਫੋਨ ਕਰਕੇ ਆਈ ਸੀ ਮੈਂ ਕਿਹਾ ਪ੍ਰੋਗਰਾਮ ਜ਼ਰੂਰ ਦੇਖਿਓ ਪਹਿਲੇ 0 ਸਮਝ ਨਹੀਂ ਰੋ ਸਮਝਦੇ ਨਹੀਂ ਮੈਂ ਤੁਹਾਨੂੰ ਪਹਿਲੇ ਕਹਿਣਾ ਚੁਗਲੀਆਂ ਲਾਣਗੇ ਚੁਗਲੀਆਂ ਨਹੀਂ ਲਾਈ ਮੈਂ ਤਾਂ ਕਿਹਾ ਕਿ ਇਸ ਪ੍ਰੋਗਰਾਮ ਅਸੀਂ ਬਹੁਤ ਅੱਛਾ ਪ੍ਰੈਜ਼ੈਂਟ ਕਰਾਂਗੇ ਸਾਡੇ ਇੰਨੇ ਵੱਡੇ ਫਨਕਾਰ ਆਏ ਨੇ ਤੇ ਪ੍ਰੋਗਰਾਮ ਜ਼ਰੂਰ ਦੇਖਿਓ ਸਹੀ ਇਨਸ਼ਾਅੱਲਾ ਬੜਾ ਅੱਛਾ ਲੱਗਦਾ ਜੀ ਇੱਥੇ ਆ ਕੇ ਆਪਣੇ ਮਿਲਦੇ ਨੇ ਆਪਣੇ ਪਿਆਰ ਕਰਨ ਵਾਲੇ ਮਿਲਦੇ ਨੇ ਬਿਲਕੁਲ ਜ਼ਿਆਦਾਤਰ ਜਦੋਂ ਪਾਕਿਸਤਾਨੀ ਸ਼ਲਵਾਰਾਂ ਕਮੀਜ਼ਾਂ ਇੱਥੇ ਦੇਖੀਦੀਆਂ ਅੱਲਾ ਦੀ ਕਸਮ ਇੰਜ ਲੱਗਦਾ ਜਿਵੇਂ ਆਪਣੇ ਪਾਕਿਸਤਾਨ ਵਿੱਚ ਫਿਰਨ ਦਾ ਹੈ ਉਸ ਤਰ੍ਹਾਂ ਮੁਹੱਬਤ ਹੈ ਤੇ ਆ ਕੇ ਇੰਗਲਿਸ਼ ਦੀ ਲੋੜ ਹੀ ਨਹੀਂ ਪੈਂਦੀ ਬਿਲਕੁਲ ਬਾਕੀ ਆਹੋ ਮੈਨੂੰ ਸੱਚੀ ਯਾਦ ਆ ਗਈ ਇੰਗਲਿਸ਼ ਤੋਂ ਉਹ ਤੁਸੀਂ ਗੋਰੀਨਾ ਕੀ ਗੱਲ ਕਰਦੇ ਸੋ ਪੇ ਮੈਂ ਦੇਖਿਆ ਸੀ ਹੁਣ ਆਂਦੇ ਆਂਦੇ ਤੁਸੀਂ ਬੜਾ ਧਿਆਨ ਰੱਖਦੇ ਹੋ ਤੈਨੂੰ ਸਮਝ ਨਹੀਂ ਆ ਸ਼ਾਜ਼ਬ ਕੀ ਕਹਿੰਦਾ ਹੈ ਸ਼ਾਜ਼ਬ ਕੀ ਕਹਿੰਦਾ ਹੈ ਮੈਂ ਕਿਹਾ ਮੈਨੂੰ ਸਮਝ ਨਹੀਂ ਆ ਰਹੀ ਨਾ ਤੇ ਕਹਿੰਦੇ ਗੋਰੀ ਦੀ ਮੈਨੂੰ ਸਮਝ ਆਉਂਦੀ ਹੈ ਵੀ ਸ਼ਾਜ਼ਬ ਦੀ ਸਮਝ ਨਹੀਂ ਆਉਂਦੀ ਦੱਸੀ ਜਰਾ ਪਲੀਜ਼ ਉਹਦੀ ਮੈਂ ਇੰਗਲਿਸ਼ ਸਹੀ ਕਰਾ ਰਿਹਾ ਸਾਂ ਉਹਦੀ ਮੈਨੂੰ ਸਮਝ ਨਹੀਂ ਸੀ ਆਂਦੀ ਫਿਰ ਉਹਨੇ ਮੈਂ ਦੱਸਿਆ ਕਿ ਇੰਜ ਇੰਗਲਿਸ਼ ਬੋਲਦੀ ਨਹੀਂ ਗੱਲ ਕੀ ਸੀ ਗੱਲ ਦਾ ਨਾ ਉਹਨੂੰ ਪਤਾ ਲੱਗਿਆ ਨਾ ਮੈਨੂੰ ਪਤਾ ਲੱਗਿਆ ਅੱਛਾ ਮੈਨੂੰ ਸ਼ਾਜ਼ਬ ਸਾਹਿਬ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੀਦੀਆਂ ਫਿਰ ਮੈਨੂੰ ਇੱਕ ਥੋੜਾ ਜਿਹਾ ਇੱਕ ਵਾਕਿਆ ਯਾਦ ਹੈਗਾ ਪੁਰਾਣੇ ਵਕਤਾਂ ਦਾ ਵਾਕਿਆ ਜਿਹੜੇ ਇੱਥੇ ਲੋਕ ਪਹਿਲੇ ਸ਼ੁਰੂ ਸ਼ੁਰੂ 'ਚ ਆਏ ਨੇ ਨਾ ਸਹੀ ਗੱਲ ਤੇ ਕਿਉਂਕਿ ਉਸ ਜਦੋਂ ਵੀ ਕਿਸੇ ਮੁਲਕ ਬੰਦਾ ਨਿਆ ਜਾਂਦਾ ਅੱਜ ਕੱਲ੍ਹ ਤਾਂ ਮਾਸ਼ਾਅੱਲਾ ਤਾਲੀਮ ਦਾ ਰੁਝਾਨ ਬਹੁਤ ਵੱਧ ਗਿਆ ਤੇ ਮਾਸ਼ਾਅੱਲਾ ਅੱਜ 2 ਸਾਲ ਦਾ 4 ਸਾਲ ਦਾ ਬੱਚਾ ਉਹ ਵੀ ਅੰਗਰੇਜ਼ੀ ਬੋਲਦਾ ਹੈ ਸਹੀ ਤੇ ਇਹਨੂੰ ਇੱਥੇ ਤੇ ਜ਼ਬਾਨ ਅੰਗਰੇਜ਼ੀ ਹੈ ਕਿਹਾ ਜਾਂਦਾ ਉਹ ਕਹਿੰਦੇ ਨੇ ਦੇਖੋ ਅੰਗਰੇਜ਼ਾਂ ਦੇ ਬੱਚੇ ਕਿੰਨੇ ਜੀਨੀਅਸ ਨੇ ਇਹ ਸਕੂਲੇ ਵੀ ਨਹੀਂ ਜਾਂਦੇ ਫਿਰ ਵੀ ਅੰਗਰੇਜ਼ੀ ਬੋਲਦੇ ਸਹੀ ਗੱਲ ਐਸਾ ਤਾਂ ਸਾਡੇ 2 ਬੰਦੇ ਸੀ ਇੱਥੇ ਆਏ ਵਿਚਾਰੇ ਉਹ ਇੱਕ ਬੰਦਾ ਇਸ ਤਰ੍ਹਾਂ ਕਿਸੇ ਦੇ ਘਰ ਗਿਆ ਨਿਕਲਿਆ ਬਾਹਰ ਅੱਗੇ ਉਹ ਗੋਰਾ ਪਰੇਸ਼ਾਨ ਹੋ ਕੇ ਖਲੋਤਾ ਆਇਆ ਸੀ ਕਿਉਂਕਿ ਉਹਦੀ ਗੱਡੀ ਸੀ ਗੋਰੇ ਦੀ ਮਿਡਲ 'ਚ ਸਹੀ ਹੈ ਅੱਗੇ ਵੀ ਕਿਸੇ ਦੀ ਗੱਡੀ ਖਲੋਤੀ ਹੋਈ ਸੀ ਤੇ ਉਹਦੇ ਪਿੱਛੇ ਵੀ ਕੋਈ ਪਾਰ ਕਰ ਗਿਆ ਪਰ ਇੰਨੀਆਂ ਕਲੋਜ਼ ਕੀਤੀਆਂ ਨੇ ਕਿ ਉਹ ਗੋਰਾ ਉਹ ਵਿਚਾਰਾ ਜਾਏ ਨਾ ਉੱਥੋਂ ਗੱਡੀ ਨਹੀਂ ਸੀ ਕੱਢ ਸਕਦਾ ਸਹੀ ਤੇ ਉਹ ਇਹ ਬੰਦਾ ਇਸ ਤਰ੍ਹਾਂ ਆਇਆ ਤਾਂ ਉਹਨੇ ਗੋਰ ਨਾਲ ਇਸ ਤਰ੍ਹਾਂ ਗੱਡੀ ਨੂੰ ਜਿਉਂ ਦੇਖਿਆ ਨਾ ਉਹ ਆਦਤ ਹੁੰਦੀ ਹੈ ਬੰਦੇ ਦੀ ਕਿ ਕੋਈ ਚੀਜ਼ ਅੱਛੀ ਦੇਖੇ ਤੇ ਉਹ ਦੇਖਣ ਲੱਗ ਪੈਂਦਾ ਉਹਨੇ ਸਮਝਿਆ ਗੱਡੀ ਦੀ ਹੈ ਤਾਂ ਉਹਨੂੰ ਅੰਗਰੇਜ਼ੀ ਕਹਿਣ ਲੱਗਾ ਅੰਗਰੇਜ਼ੀ ਵਿੱਚ ਕਹਿੰਦਾ ਕਿ ਇਹ ਗੱਡੀ ਤੇਰੀ ਹੈ ਉਹ ਕਹਿੰਦਾ ਯੈਸ ਤੋ ਕਹਿੰਦਾ ਪਲੀਜ਼ ਤੈਨੂੰ ਰਾਹ ਢਾਈ ਕਿ ਤਾਂ ਕਿ ਮੈਥੋਂ ਨਿਕਲਾਂ ਸਹੀ ਮੈਂ ਗੱਡੀ ਆਪਣੀ ਬਾਹਰ ਕੱਢਾਂ ਨਾ ਉਹ ਕਹਿੰਦਾ ਨੋ ਗੋਰਾ ਬੜਾ ਪਰੇਸ਼ਾਨ ਹੋਇਆ ਉਹਨੇ ਕਿਹਾ ਯਾਰ ਬੰਦਾ ਤਾਂ ਬੜਾ ਸ਼ਰੀਫ ਲੱਗਦਾ ਉਹਨੇ ਕਿਹਾ ਭਾਈ ਗੱਡੀ ਤੇਰੀ ਹੈ ਨਾ ਉਹ ਕਹਿੰਦਾ ਯੈਸ ਤੋ ਉਹਨੇ ਕਿਹਾ ਤੇ ਫਿਰ ਤੂੰ ਇਹਨੂੰ ਯਾਰ ਮੂਵ ਕਰਨਾ ਜੇ ਮੈਂ ਆਪਣੀ ਗੱਡੀ ਤੋਂ ਬਾਹਰ ਕੱਢਾਂ ਕਹਿੰਦਾ ਨੋ ਬੜਾ ਪਰੇਸ਼ਾਨ ਇਹੀ ਉਹਨਾਂ ਦਾ ਬਹਿਸ ਲੱਗੀ ਹੋਈ ਉਹ ਗੋਰਾ ਕਹੇ ਗੱਡੀ ਤੇਰੀ ਹੈ ਕਦੀ ਇਹ ਨੋ ਤੇ ਇਹ ਹੋ ਰਿਹਾ ਅੱਛਾ ਫਿਰ ਉੱਤੋਂ ਜੀ ਇੱਕ ਹੋਰ ਆਪਣਾ ਬੰਦਾ ਗੁਜ਼ਰ ਰਿਹਾ ਸੀ ਉਹ ਗੋਰੇ ਨੇ ਉਹਨੂੰ ਕਿਹਾ ਐਕਸਕਿਊਜ਼ ਮੀ ਪਲੀਜ਼ ਮੇਰੀ 2 ਮਿੰਟ ਗੱਲ ਸੁਣ ਜਾਓ ਉਹਨੇ ਕਿਹਾ ਕੀ ਗੱਲ ਹੈ ਕਹਿੰਦਾ ਅਸ ਦਿਸ ਜੈਂਟਲਮੈਨ ਦਿਸ ਕਾਰ ਬਿਲੋਂਗ ਟੂ ਹਿਮ ਤੇ ਉਹ ਕਹਿੰਦਾ ਇਹ ਸਾਰੇ ਗੱਡੀ ਤੁਹਾਡੀ ਹੈ ਉਹ ਕਹਿੰਦਾ ਅਸੀਂ ਕਿੱਥੇ ਗੱਡੀਆਂ ਜੋਗੇ ਜਨਾਬ ਕਹਿੰਦਾ ਗੱਡੀ ਤੁਹਾਡੀ ਨਹੀਂ ਕਹਿੰਦਾ ਮੈਂ ਕਿਹਾ ਨਾ ਜਨਾਬ ਅਸੀਂ ਕਿੱਥੇ ਗੱਡੀਆਂ ਜੋਗੇ ਹੋਏ ਸਾਡੀ ਕਿੱਥੇ ਕੋਈ ਕਿਸਮਤ ਵਾਲੇ ਬੰਦੇ ਦੀ ਹੋਣੀ ਉਹ ਗੋਰੇ ਨੇ ਕਹਿਣ ਲੱਗਾ ਭਾਈ ਇਹਦੀ ਤਾਂ ਗੱਡੀ ਨਹੀਂ ਉਹ ਕਹਿੰਦਾ ਕਿਉਂ ਕੀ ਗੱਲ ਹੈ ਭਾਈ ਇਹ ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਫਸਾਇਆ ਆ ਇਹ ਕਹਿੰਦਾ ਕਦੀ ਕਹਿੰਦਾ ਗੱਡੀ ਮੇਰੀ ਹੈ ਮੈਂ ਕਹਿੰਦਾ ਤੂੰ ਕੱਢ ਕਹਿੰਦਾ ਨਹੀਂ ਕੱਢਣੀ ਇਹ ਤਾਂ ਚੱਕਰ ਮੇਰੇ ਨਾਲ ਤਾਂ ਲੱਗਾ ਹੈ ਇਹ ਬਾਰ ਬਾਰ ਕਹਿੰਦਾ ਗੱਡੀ ਮੇਰੀ ਹੈ ਉਹ ਕਹਿੰਦਾ ਭਾਈ ਤੂੰ ਉਸ ਗੋਰੇ ਨੂੰ ਕਿਉਂ ਕਹਿੰਦਾ ਕਿ ਗੱਡੀ ਮੇਰੀ ਹੈ ਉਹ ਕਹਿੰਦਾ ਭਈਆ ਗੱਲ ਸੁਣ ਮੈਨੂੰ ਲਫ਼ਜ਼ ਅੰਗਰੇਜ਼ੀ ਦੇ 2 ਆਉਂਦੇ ਨੇ ਯੈਸ ਤੇ ਨੋ ਮੈਂ ਯੈਸ ਨੋ ਕਰਕੇ ਜਾਣ ਛੋੜਾਂਗਾ ਇਹ ਛੋੜਦਾ ਹੀ ਨਹੀਂ ਉਹ ਸਾਹਿਬ ਤੁਹਾਡੀ ਵੀ ਗੋਰੀ ਨਾਲ ਮਿਲਿਆ ਇਸ ਤਰ੍ਹਾਂ ਦੀ ਗੱਲ ਹੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਟੈਲੈਂਟ ਤੇ ਫਿਰ ਹੁੰਦਾ ਮਰਦਾਂ ਇੱਥੇ ਫਿਰ ਬਹੁਤ ਹੀ ਟੈਲੈਂਟ ਹੈ ਨਾ ਉਹ ਯੈਸ ਨੋ ਕਰਕੇ ਤੇ ਫਿਰ ਆਪਣੀ ਗੱਲ ਤੇ ਸਮਝਾ ਹੀ ਦਿੰਦੇ ਨੇ ਜਦੋਂ ਮੈਂ ਪਹਿਲੀ ਮੰਨ ਗਏ ਹੋ ਕਿ ਮਰਦਾਂ ਹੀ ਟੈਲੈਂਟ ਹੁੰਦਾ ਉਹ ਇਹਨਾਂ ਫਿਰ ਟੈਲੈਂਟ ਸੀ ਜ਼ਿਆਦਾ ਉਹਨਾਂ ਚ ਹੀ ਹੁੰਦਾ ਨਾ ਸਹੀ ਤੇ ਵਿਚਾਰੀਆਂ ਵੀ ਨਾਂ ਦੀਆਂ ਹੀ ਬਦਨਾਮ ਸ਼ਾਜ਼ੇਬ ਦੀ ਵਜ੍ਹਾ ਨਾਲ ਅੱਜ ਜਨਾਬ ਮੰਨ ਗਏ ਨੇ ਵੈਸੇ ਮੰਨਦੇ ਨਹੀਂ ਹੁੰਦੇ ਨਹੀਂ ਨਾਂ ਦੀਆਂ ਨਹੀਂ ਤੁਸੀਂ ਬੜੀਆਂ ਸ਼ਰਾਰਤੀ ਹੁੰਦੇ ਇਹ ਮੰਨਦੇ ਨਹੀਂ ਹੁੰਦੇ ਕਦੀ ਨਹੀਂ ਮੰਨਦੇ ਨਹੀਂ ਮੰਨਦੀਆਂ ਅੱਜ ਮੇਰੇ ਖਿਆਲ ਤੁਹਾਡੀ ਕੋਈ ਇੰਪ੍ਰੈਸ਼ਨ ਪਈ ਅੱਛਾ ਅਸੀਂ ਬੜੀ ਸ਼ਰਾਰਤੀ ਹੁੰਨੀ ਅੱਛਾ ਮੇਰੇ ਖਿਆਲ ਚ ਲੱਗਦਾ ਤੁਹਾਡੇ ਨਾਲ ਕੋਈ ਨਾ